दिलों धन्यवाद। ये जी आवाज़ हुण चुकी गई ना, कई ने कहा भी होर भी बड़े मुद्दे आ, तुसीं इहो मुद्दे नूं क्यों लैके तुरे आ? मैं उस चीज़ का उन्होंने लोगों को जवाब देना चाहुंदा। देखो पानी भी साढ़े बदले हो गए, फसल भी साढ़े हथों लगती गई, तो फसल भी चल गई, पानी भी चल गया, तो कम से कम आप आने वाले समय च अपनी नस्ल से बचा लीए। जिहड़ा सहज रोड़े का रौला वा वेखो, अज दे अज ने बढ़ जाना है, लेकिन उन्होंने अपना एक नाटक जिहा जिहनूं कहिंदे खेडदे, जिन्ने भी चादर होगा ना उन्होंने इस गल का पता नहीं है भी ये निहंग सिंह वह आ जिन्हों महाराज सच्चे पातशाह ने कालपुख के कोलों मंगया भी महाराज मैनू वो खालसा पंथ चाहिए भी जिहड़ा मतलब अगवाई करे, जिहड़ा विके ना जिन्हों कोई खरीद ना सके। ठीक है जी, ना तो मैं विकन वाला तो ना मैनू कोई खरीद सकता। मैं ऐलान करता दुनिया की धरती से कोई माँ ने पुत नहीं पैदा किया जो सानू खरीद ले, अं सच के राह तो तुरे हैं। इन्हों जड़ा जड़ियाँ बहुत डूंगिया वा। ठीक है जी, वो जड़ा इनिया डूंगिया भी तुम इन्हों टैलीग्राम से चले जाओ, इंस्टाग्राम से चले जाओ, फेसबुक से चले जाओ, यूट्यूब से चले जाओ, इन वल वेख के तुम एक चीज़ का अंदाजा ला के वेखो भी आपूँ वो कुछ परोस के दे दिता वा। तीन बच्चे जड़े एक कुड़ी के नाल शोषण करते, तिना की जिंदगी बर्बाद होगी तो कुड़ी फिर लांभे होगी जी। ठीक है जी, मेरे कहने का अर्थ है भी जिस दिन इन बंद ने पहली फिल्म जिदन इन्हों की रिलीज़ हुई, मैं रिलीज ही कह सकता हूँ MMS है ना, जो इन्होंने अपनी वीडियो जी वायरल की, इन्होंने अपना जो भी है मैसेज दिता लोगों जी, मुड़ के एक नाटक खेडिया जिदा अज नाटक खेडिया ना, पता है सी उन्होंने भी असं आ रहे हैं, अं कई एडवांस दसिया, अं पहला दसिया उन्होंने। मैं उन्होंने कहा भाई मैं सीधा फोन इस करके नहीं करता, वो चाहते भी सू सिक्योरिटी मिले जी, अं कह उन्होंने गोलियां चलाया तो गल करनी है जी। हूँ तुम साढ़े ना सवाल कर रहे, तो जवाब दे रहे, ये कोई लड़ाई झगड़ा थोड़ा वा जी। अक्सर असी पंजाब के वासी हाँ, साडा अधिकार नहीं बनता भी जिहड़ी पग दा करके साडी पछाण बनी है अं उस पग नूं बेदाग रखीए। हुण गल ये आ भी साडे पंजाब दे जिहड़े मुद्दियां दी गल करदे आ, जिन्ना चिर वेखो मैं एक एक मुद्दे नूं हत्थ पाया, जिहड़े नूं पाउणा ना उन्हूं जड़ों पुट्टणा। मेरा मकसद इत्थे आउणा जां उन्हूं डराउणा जां धमकाउणा नहीं आ, मेरा मकसद आ जिहड़ियां वैबसाइटां उन्हां दीआं चलदीआं उह बंद करवाउणियां। जे SHO साहब नहीं सुणगे, आईडियां सारीआं बंद करवाउणियां। देखो जिहड़ियां गंदियां फिल्मां जिहड़ियां पईआं उन्हां दीआं जिन्नियां आईडियां वैबसाइटां ते जिन्हां ते निकराइयां पा के घर वाली लई फिरदा, वो सारिया वैबसाइटा जिहड़ियां वो बंद करवाउणियां। ठीक है जी, जे वो बंद ना होणगीआं ते हरजिंदर सिंह भी प्रधान साहब साढ़े नाल भरा जी आए आ, इन्होंने पहला भी साथ दिता जी, हुण भी इन्हों कहण दे उत्ते मैं इत्थे पहुंचिया जी। तो मेरे निहंग सिंह फौजा भी भरा और शेर सिंह हुणी आ रहे आ, होर भी फौजा बहुत आ रही सी, मैं उन्होंने अजे रोक दिता भी अजे वेला नहीं आया। ठीक है जी, साडा मकसद होर कुछ नहीं, ना तो बई सानू पैसा ना खरीद सकदा, हां इहनू दंदा पैसे दे जावे कमरे च पा के आई, ओ ते ओ ता कहंदा वी सिक्योरिटी दियो मेनू, जिस तरीके दा दावा जो बई केड़ी चीज दा खतरा दसो, हाथ नूं गारंटी मंगदे नहीं, अकाल तख्त दा जथेदार इस चीज दी तुहानूं इजाजत दिंदा, तुसीं सिरां ते पग्गां बन्नो, और भावें तुहाडी आ औरत आ तुसीं उहदे नाल मतलब मूँह च मूँह पा के लोकां नूं तुसीं शेयर करदे पए आ, उहनां नाल जफ़ियां पा रहे आ, उह अपनी परसनल लाइफ जिहड़ी आ जिहड़ी कि तुसीं अपने रूम दे विच इक जिहड़ी लाइफ आ उहनूं तुसीं परसनल क्यों करदे पए आ, कहदे वास्ते करदे पए आ? जे तुहानूं पैसे दा लालच नहीं आ, जे तुसीं पंजाब वास्ते कुछ करदे पए आ, आह करदे पए आ, साडे बच्चिआं नूं दस्सदे पए आ, जिहड़े तिन्न बच्चिआं दी जिंदगी बर्बाद हो गई, मैं कहिंदा सहज रोड़ा उहदा सब तों वड्डा दोषी इह बंदा। जे SHO साहब ने साडी इस चीज़ दे उत्ते कारवाई ना कीती ते उन्हूं भी एक गल कह दिओ सहज रोड़े नूं भी जिन्ना ज्यादा भजेगा, एक गल याद रख बकरी की मां किन्ने दिन खैर मनाऊगी, जिन्ना चिर अहीं जड़ा नहीं पुड़दे अहीं उन्ना चिर खैड़ा नहीं छड़ना जी। प्रधान साहब आ जाओ जी, क्योंकि देखो अज अहीं उस 17 तरीक दा टाइम दिंदे सी, अहीं 18 तरीक दा टाइम दिंदे आ, क्योंकि जिहड़ी शोभा यात्रा जिहड़ी निकलनी आ अहीं अपने सारे भाईचारे नूं नाल लै के चलना, क्योंकि इह मुद्दा कल्ला मान सिंह काली दा नहीं हैगा जां मेरे कले बच्चों का जां तुहाडे कले बच्चों का। मीडिया ने जड्डा वड्डा साथ दिता, संजोग दिता, मैं सारिआं दा दिलों धन्नवाद करदा, क्योंकि आउण वाले समय दे विच आपां इन्ने वड्डे कंडे बीज रहे आ, ना तो साडे कोल पाणी रहा, ना फसल रही, तो ना नसल रहणी आ। अपनी नसल ते बचा लईए, फसल नहीं बचाई जांदी, ते पाणी साडे गंदले हो गया, पाणी साडे कोल नहीं बचाए जा रहे, धरती साडे तों नहीं बचाई जा रही, जिनस साडे तों नहीं बचा रही, यार हालात ते बचा लईए। ਆਪਾਂ ਦੁਨੀਆ ਤੋਂ ਜਦੋਂ ਜਾਵਾਂਗੇ ਜਾਣ ਤੋਂ ਬਾਅਦ ਸਾਡੀ ਆਉਣ ਵਾਲੀ ਨਸਲ ਲਾਂਹ ਤਾਂ ਨਹੀਂ ਪਾਊਗੀ ਸਾਨੂੰ, ਉਹ ਇਹ ਗੱਲ ਆਖੂਗੀ ਨਹੀਂ ਵੀ ਤੁਸੀਂ ਸਾਡੇ ਵਾਸਤੇ ਕੀ ਕੀਤਾ। ਅੱਜ ਅਸੀਂ ਪ੍ਰੋਫੈਸਰ ਸਾਹਿਬ ਪ੍ਰਧਾਨ ਜੀ ਆ ਜਾਓ ਅੱਗੇ, ਅੱਜ ਅਸੀਂ ਇਹ ਚੀਜ਼ ਦਾ ਦਾਅਵਾ ਕਰਦੇ ਹਾਂ ਵੀ ਅਸੀਂ ਉਹਨਾਂ ਦੇ ਵਾਰਸ ਹਾਂ ਜੀ ਜਿਨ੍ਹਾਂ ਬਿਨਾਂ ਸਿਰ ਤੋਂ ਲੜ ਕੇ ਇਹ ਸੰਸਾਰ ਦੇ ਉੱਤੇ ਅਮਰ ਦੀ ਤਾਕਤ ਨੂੰ ਪ੍ਰਗਟ ਕੀਤਾ, ਉਹਦਾ ਪ੍ਰਗਟਾਵਾ ਕੀਤਾ, ਅਤੇ ਆਉਣ ਵਾਲੇ ਸਮੇਂ 'ਚ ਉਹਨਾਂ ਕਹਿਣਾ ਨਹੀਂ ਨਹੀਂ ਝੂਠ ਮਾਰਦੇ ਤੁਸੀਂ, ਅਸੀਂ ਵੇਖਿਆ ਵੀ ਸਾ ਜਿਹੜੇ ਸਾਡੇ ਪਰਿਸਰਾਂ 'ਤੇ ਪੱਗਾਂ ਬੰਨ੍ਹਦੇ ਹੁੰਦੇ ਸੀ ਉਹਨਾਂ ਦੀਆਂ ਨੀਲੀਆਂ ਫਿਲਮਾਂ ਜਾ ਰਹੀਆਂ ਵਾਇਰਲ ਹੁੰਦੀਆਂ ਸੀ, ਅਤੇ ਇਸ ਕਰਕੇ ਇਹ ਇਹਨਾਂ ਨੂੰ ਪਹਿਲਾਂ ਨੱਥ ਪਾਵਾਂਗੇ।
ਇਹਨਾਂ ਤੋਂ ਬਾਅਦ ਜਿਹੜੀ 5000 ਦੀ ਲਿਸਟ ਬਣਾਈ ਆ ਨਾ ਉਹਦੇ 'ਚ ਕੁਝ ਇਹੋ ਜਿਹੇ ਬਾਬੇ ਵੀ ਹੋਣਗੇ ਜਿਨ੍ਹਾਂ ਦੇ ਨਿਆਣੇ ਕਈ ਗਰੀਬ ਘਰਾਂ 'ਚ ਖੇਡਦੇ ਪਏ, ਉਹਨਾਂ ਬਾਬਿਆਂ ਨੇ ਆਪਣੀਆਂ ਅਯਾਸ਼ੀਆਂ ਕੀਤੀਆਂ ਵਾ, ਉਹ ਅਯਾਸ਼ੀਆਂ ਜ਼ਰੂਰ ਪ੍ਰਗਟ ਕਰਾਂਗੇ। ਬਾਬਿਆਂ ਦਾ ਵੀ ਪਰਦਾਫਾਸ਼ ਬਾਈ, ਵੇਖੋ ਇਹਦੇ ਵਿੱਚ ਇਹ ਥੋੜ੍ਹਾ ਕੋਈ ਭਾਵੇਂ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਇਸਾਈ ਹੋਵੇ, ਮੰਦਰ 'ਚ ਕਰੇ, ਮਸਜਿਦ ਕਰੇ, ਠੀਕ ਆ ਜੀ, ਗਿਰਜਾ ਘਰ 'ਚ ਕਰੇ, ਉਹ ਕਿਤੇ ਵੀ ਬੰਦਾ ਕਰਦਾ ਨਾ, ਜੇ ਸਾਨੂੰ ਪ੍ਰੂਫ ਮਿਲ ਗਿਆ ਅਸੀਂ ਬਾਈ ਪਹਿਲ ਦੇ ਆਧਾਰ 'ਤੇ ਪ੍ਰਸ਼ਾਸਨ ਨੂੰ ਕਹਿਣਾ ਵੀ ਇਹਨਾਂ 'ਤੇ ਕਾਰਵਾਈ ਕਰੋ, ਪਿਆਰ ਨਾਲ ਸਮਝਾ ਕੇ। ਜੇ ਦੂਸਰਾ ਪੱਖ ਇਹ ਆ ਵੀ ਜੇ ਉਹ ਨਾ ਆਪਣੀ ਕਾਰਵਾਈ ਕਰਨਗੇ ਤੇ ਬਈ ਫਿਰ ਖਾਲਸਾ ਪੰਥ ਤੇ ਸਮੇਂ ਸਮੇਂ ਤੇ ਕਾਰਵਾਈ ਕਰਦਾ ਰਿਹਾ, ਉਹਨਾਂ ਕਾਰਵਾਈ ਜਿਸ ਤਰੀਕੇ ਦੇ ਨਾਲ ਸਹਿਜ ਅਰੋੜਾ ਕਹਿ ਰਹੇ ਕਿ ਵੀ ਪੱਗ ਦਾ ਮਸਲਾ ਹੈਗਾ ਹੈ, ਮੈਂ ਅਕਾਲ ਤਖਤ ਸਾਹਿਬ ਬਈ ਅਕਾਲ ਤਖਤ ਛੱਡ ਕੇ ਜਿੱਥੇ ਮਰਜ਼ੀ ਚੱਲ ਜੇ, ਅਸੀਂ ਅੱਕ ਰੱਖਦੇ ਅਕਾਲ ਤਖਤ ਸਾਹਿਬ ਦਾ, ਅਸੀਂ ਤਿਆਰ ਬਰ ਤਿਆਰ ਨਿਹੰਗ ਸਿੰਘ ਆ, ਉਹ ਕਿਹੜੇ ਕਿਹੜੇ ਪੱਖ ਤੋਂ ਅਕਾਲ ਤਖਤ ਤੇ ਅੱਕ ਰੱਖਦਾ, ਜਿੱਦਣ ਉਹਨੇ ਫਿਲਮ ਪਾਈ ਸੀ ਉਧਰੋਂ ਉਹ ਪੁੱਛਿਆ ਸੀ ਉੱਥੇ ਜਾ ਕੇ ਅਕਾਲ ਤਖਤ ਜਥੇਦਾਰ ਨੂੰ ਵੀ ਮੈਂ ਅੱਜ ਵੀਡੀਓ ਲੱਗਾ ਵਾਇਰਲ ਕਰਨ। ਬਾਬਾ ਜੀ ਤੁਸੀਂ ਸਿਰਫ ਸਰਕਾਰ ਨੂੰ ਇਹ ਟਾਰਗੇਟ ਕਰ ਰਹੇ ਹੋ, ਤੁਸੀਂ ਉਹਨੂੰ ਵੀ ਕਿਹਾ ਸੀਗਾ ਜਿਹੜੀ ਜਿਹੜੇ ਮੈਨੂੰ ਇਹ ਗੱਲ ਕਹਿੰਦੇ ਨਾ ਵੀ ਤੂੰ ਨਾ ਸ਼ਾਇਦ ਆਪਣਾ ਚਿਹਰਾ ਬਣਾਉਣ ਵਾਸਤੇ ਤੂੰ ਮੀਡੀਆ 'ਚ ਆ ਰਿਹਾ, ਬਈ ਉਹਨਾਂ ਦਾ ਭੁਲੇਖਾ, ਜੇ ਮੈਂ ਚਿਹਰਾ ਬਣਾਉਣਾ ਹੁੰਦਾ ਮੈਂ ਘਰ ਬੈਠਿਆਂ ਵੀ ਮੇਰਾ ਚਿਹਰਾ ਬਣ ਗਿਆ, ਮੈਂ ਜਿੱਦਣ ਬੋਲਿਆ ਸੀ ਉਦਣ ਹੀ ਤੁਸੀਂ ਵੀਡੀਓ ਬਹੁਤ ਵਾਇਰਲ ਕਰ ਦਿੱਤੀਆਂ, ਚਿਹਰਾ ਬਣ ਚੁੱਕਾ ਹੈ, ਲੇਕਿਨ ਚਿਹਰਾ ਮੇਰਾ ਉਸ ਤੋਂ ਪਹਿਲਾਂ ਵੀ 5 ਸਾਲ ਬਣ ਚੁੱਕਾ, ਮੈਂ ਜੇਲ੍ਹ ਵੀ ਕੱਟੀ ਆ, ਸੀ ਏ ਸਟਾਫ ਵੀ ਵੇਖਿਆ, ਠੀਕ ਹੈ ਜੀ। ਚਿਹਰੇ ਅਸਲ ਵਿੱਚ ਚਿਹਰੇ ਇਹ ਨਹੀਂ ਹੁੰਦੇ, ਚਿਹਰੇ ਉਹ ਹੁੰਦੇ ਆ ਜਦੋਂ ਕੁਝ ਆਪਾਂ ਵੱਡਾ ਕਰਦੇ ਹਾਂ, ਇਹ ਨੋਰਮਲ ਆ, ਇਹ ਤਾਂ ਆਪਣਾ ਪਰਿਵਾਰ ਆ, ਪਰਿਵਾਰ 'ਚ ਬਹਿ ਕੇ ਆਪਾਂ ਗੱਲ ਕਰ ਰਹੇ ਹਾਂ, ਇਹ ਤਾਂ ਆਪਣੇ ਆਪ ਨੂੰ ਸੈਲੀਬ੍ਰਿਟੀ ਸਮਝਦੇ ਆ, ਇਹਨਾਂ ਦੀ ਆਪਣੀ ਸੋਚ ਆ, ਸਾਡੀ ਆਪਣੀ ਸੋਚ ਆ, ਅਸੀਂ ਮਹਾਰਾਜ ਸਾਨੂੰ ਪਾਤਸ਼ਾਹ ਬਣਾਇਆ, ਖਾਲਸਾ ਖੁਦ ਖੁਦਾ ਅਤੇ ਖਾਲਸਾ ਫੈਸਲੇ ਕਰ ਸਕਦਾ, ਅਕਾਲ ਤਖਤ ਸਾਹਿਬ ਚਲੇ ਜਾਣਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਇੱਕ ਵਾਰੀ ਬਿਆਨ 'ਤੇ ਦੇਵੇ ਵੀ ਮੈਂ ਇਹਦੇ ਹੱਕ 'ਚ ਹਾਂ, ਉਹਦੇ ਤੋਂ ਬਾਅਦ ਪੰਥ ਫੈਸਲਾ ਕਰੂਗਾ ਕੀ ਕਰਨਾ। ਮੈਂ ਦਾਅਵਾ ਕਰਦਾ, ਪ੍ਰਧਾਨ ਜੀ ਵੀ ਖਲੋਤੇ ਆ, ਅਕਾਲ ਤਖਤ ਦਾ ਜਥੇਦਾਰ ਦੀ ਕਿਸੇ ਗੁਰੂ ਘਰ ਦਾ ਕੋਈ ਗ੍ਰੰਥੀ ਲਾਇਓ, ਉਹ ਇਹਨਾਂ ਦੇ ਹੱਕ 'ਚ ਖੜ ਜਾਵੇ ਤਾਂ ਮੈਂ ਇੱਥੇ ਫੈਸਲਾ ਛੱਡ ਦੂੰਗਾ, ਠੀਕ ਆ। ਕੋਈ ਬੰਦਾ ਨਹੀਂ ਇਹ ਚਾਹੁੰਦਾ ਕਿ ਸਾਡੇ ਘਰਾਂ 'ਚ ਗੰਦ ਜਾਵੇ, ਵੀ ਇਹ ਮੈਂ ਜਿਹੜੇ ਕਹਿੰਦੇ ਨਾ ਵੈਬਸਾਈਟਾਂ ਬਣੀਆਂ ਜਿਹੜੀਆਂ ਕਿ ਪਹਿਲਾਂ ਤੋਂ ਚੱਲਦੀਆਂ ਆ ਰਹੀਆਂ, ਬਈ ਵੇਖੋ ਜਿਹੜਾ ਸਾਡੇ ਹੱਥ ਵਾਸਤਾ ਅਸੀਂ ਉਹ ਤਾਂ ਕਰ ਸਕਦੇ ਨਾ, ਜਿਹੜਾ ਸਰਕਾਰ ਦੇ ਹੱਥ ਵਸ, ਅਸੀਂ ਪ੍ਰਸ਼ਾਸਨ ਨੂੰ ਵੀ ਇੱਕ ਅਪੀਲ ਕਰਦੇ ਹਾਂ, ਵੇਖੋ ਜੇ ਤੁਸੀਂ ਪੰਜਾਬ ਦੀ ਵਾਗਡੋਰ ਸਾਂਭ ਰਹੇ ਹਾਂ, ਵਧੀਆ ਗੱਲ ਆ, ਪਰ ਕੁਝ ਇਹੋ ਜਿਹਾ ਕਾਨੂੰਨ ਬਣਾਓ ਜਿਹਦੇ ਨਾਲ ਇਹ ਵੈਬਸਾਈਟਾਂ ਜਿਹੜੀਆਂ ਬੰਦ ਹੋਣ, ਪੰਜਾਬ ਦੇ ਵਿੱਚ ਗੰਦ ਨਾ ਪਵੇ। ਦੂਜੇ ਨੰਬਰ 'ਤੇ ਜੇ ਅਸੀਂ ਤੱਤਾ ਬੋਲਦੇ ਵੀ ਸਾਡੇ 'ਤੇ ਤੁਸੀਂ ਪਰਚੇ ਕਰ ਦਿੰਦੇ ਜੇ, ਅਤੇ ਬਾਈ ਜਿਹੜੇ ਇਹ ਬੰਦੇ ਆ ਜਦੋਂ ਆਪਣੀਆਂ ਨੀਲੀਆਂ ਫਿਲਮਾਂ ਵਾਇਰਲ ਕਰਦੇ, ਇਹਨਾਂ 'ਤੇ ਪਰਚੇ ਕਿਉਂ ਨਹੀਂ ਕਰਦੇ? ਇਹਨਾਂ ਨੂੰ ਅੰਦਰ ਕਰੋ, ਤੁਸੀਂ ਇਹਨਾਂ ਨੂੰ ਅੰਦਰ ਕਰੋਗੇ ਤਾਂ ਸਾਨੂੰ ਗੱਲ ਕਰਨ ਦੀ ਲੋੜ ਹੀ ਨਹੀਂ ਪੈਣੀ। ਬਾਈ ਮੈਨੂੰ ਕਈਆਂ ਨੇ ਕਿਹਾ ਬਾਈ ਤੂੰ ਤਾਂ ਢਾਡੀ ਆ, ਤੈਨੂੰ ਕੀ ਲੋੜ ਪਈ ਆ? ਬਈ ਢਾਡੀਆਂ ਦਾ ਇਕੱਲਾ ਕੰਮ ਇਹੋ ਨਹੀਂ ਹੁੰਦਾ ਵੀ 4 ਗੱਲਾਂ ਸਟੇਜਾਂ 'ਤੇ ਕਰਕੇ ਗੱਲਾਂ ਮਰਦਾਂ ਦੀਆਂ ਕਰਨ ਅਤੇ ਘਰ ਜਾ ਕੇ ਮਰਦ ਬਣ ਜਾਣ, ਐਸੀ ਗੱਲ ਨਹੀਂ। ਮਹਾਰਾਜ ਨੇ ਕਿਹਾ ਆਪ ਪਹਿਲਾਂ ਖੁਦ ਮਰਦ ਬਣਨਾ ਪੈਣਾ, ਤਾਂ ਹੀ ਮਰਦ ਜਗਾਏ ਜਾ ਸਕਦੇ ਜਿਹੜੇ ਸੁੱਤੇ ਬੈਠੇ ਆ। ਅਤੇ ਜੇ ਅੱਜ ਅਸੀਂ ਇਸ ਰਾਹ 'ਤੇ ਤੁਰੇ ਹਾਂ, ਇਹ ਰਾਹ ਬਹੁਤ ਚਿਰ ਪਹਿਲਾਂ ਜਿਹੜੇ ਪੰਥਕ ਜਥੇਦਾਰ ਆ, ਜਿਨ੍ਹਾਂ ਦੇ ਬਹੁਤ ਵੱਡੇ ਚਿਹਰੇ ਆ, ਜਿਨ੍ਹਾਂ ਨੇ ਬਹੁਤ ਕੁਝ ਪੰਥ ਵਿੱਚੋਂ ਕਮਾਇਆ, ਵੱਡੀਆਂ ਗੱਡੀਆਂ, ਵੱਡੇ ਘਰ ਬਣਾਏ, ਔਰ ਜਥੇਦਾਰੀਆਂ ਵੀ ਉਹਨਾਂ ਨੇ ਲਈਆਂ, ਇਹ ਅਸਲ ਵਿੱਚ ਕੰਮ ਉਹਨਾਂ ਦਾ ਸੀ। ਬਾਬਾ ਜੀ ਤੁਸੀਂ ਕਿਹਾ ਵੀ ਅਸੀਂ ਬੈਠ ਕੇ ਗੱਲਬਾਤ ਕਰਨੀ ਉਹਨਾਂ ਨਾਲ, ਪਹਿਲੀ ਵਾਰ ਇਦਾਂ ਕਰਾਂਗੇ ਜੀ, ਜੇ ਉਹ ਬੈਠ ਕੇ ਗੱਲਬਾਤ ਕਰਨ ਲਈ ਨਾ ਰਾਜ਼ੀ ਹੋਏ, ਤੁਹਾਡੀ ਅਗਲੀ ਕਾਰਵਾਈ ਕੀ? ਬਾਈ ਤੁਹਾਨੂੰ ਲੱਗਦਾ ਇੱਥੇ ਦੇ ਨਿਹੰਗ ਸਿੰਘ ਭਾਵੇਂ ਮੰਤਰੀ ਨੂੰ ਸੱਦ ਲਏ, ਉਹ ਵੀ ਉਹਨੂੰ ਵੀ ਆਉਣਾ ਪੈਣਾ, ਠੀਕ ਹੈ ਜੀ। ਨਿਹੰਗ ਸਿੰਘ ਹੋਵੇ, ਨਿਹੰਗ ਸਿੰਘ ਨਾ ਹੋਵੇ, ਜੇ ਆਪਾਂ ਕਿਸੇ ਕੋਲ 10 ਰੁਪਈਏ ਵੀ ਲਾਏ ਹੋਣ ਨਾ, ਅਗਲਾ ਅੱਖਾਂ ਕੱਢਦਾ। ਅੱਜ ਅਸੀਂ ਕਿਸੇ ਕੋਲ ਦੁੱਕੀ ਨਹੀਂ ਲੈਂਦੇ ਤੇ ਅਸੀਂ ਮੁੱਛਾਂ ਨੂੰ ਤਾ ਦਿੰਦੇ ਹਾਂ, ਕਿਉਂਕਿ ਸੱਤ ਦੇ ਰਾਹ 'ਤੇ ਤੁਰੇ, ਸੱਤ ਦੇ ਰਾਹ 'ਤੇ ਤੁਰਦੇ ਆਪਾਂ ਨੱਚ ਰਹੀਏ ਭਾਵੇਂ ਭੜਕ ਰਹੀਏ, ਪਰ ਆਉਣ ਵਾਲੀਆਂ ਨਸਲਾਂ ਵਾਸਤੇ ਰਾਹ ਬਣਾ ਕੇ ਜਾਵਾਂਗੇ। ਉਹ ਦੱਸਣਗੇ ਵੀ ਠੀਕ ਆ, ਸੰਸਾਰ 'ਤੇ ਕੋਈ ਆਇਆ ਸੀ, ਠੀਕ ਆ ਜੀ। ਮਰਨਾ ਜੰਮਣਾ ਪਰਮਾਤਮਾ ਦੇ ਹੱਥ ਆ, ਅਕਾਲ ਪੁਰਖ ਦੀ ਦੇਣ ਆ, ਲੇਕਿਨ ਜਿੰਨਾ ਚਿਰ ਆਪਾਂ ਜਿਉਂਦੇ ਹਾਂ ਆਪਾਂ ਨੂੰ ਕਮ ਸੇ ਕਮ ਇੱਕ ਚੰਗੇ ਇਨਸਾਨ ਹੋਣ ਦਾ ਸਬੂਤ ਦੇਣਾ ਚਾਹੀਦਾ ਜੀ। ਆਪਾਂ ਆਪਣੇ ਬੱਚਿਆਂ ਨੂੰ ਇਹ ਦੇ ਕੇ ਜਾਣਾ ਚਾਹੀਦਾ ਵੀ ਅਸੀਂ ਤੁਹਾਡੇ ਵਾਸਤੇ ਚੰਗਾ ਪਰੋਸ ਕੇ ਚੱਲੇ ਹਾਂ, ਇਹ ਨਾ ਹੋਵੇ ਵੀ ਆਪਾਂ ਮੁੜ ਕੇ ਭੜ ਕੇ ਜਾਈਏ ਸੰਸਾਰ ਤੋਂ ਤੇ ਸਾਡਾ ਟੱਬਰ ਲਾਂਤਾ ਪਾਵੇ, ਤੇ ਜੇ ਕਿਤੇ ਉਹ 4 ਬੰਦਿਆਂ 'ਚ ਗੱਲ ਕਰਨ ਤੇ ਸਾਡੇ ਬੱਚਿਆਂ ਨੂੰ ਲੋਕ ਸ਼ਰਮਿੰਦਾ ਕਰਨ, ਮੈਂ ਉਹ ਨਹੀਂ ਚਾਹੁੰਦਾ। ਵੇਖੋ ਸਹਿਜ ਅਰੋੜਾ, ਚਲੋ ਛੋਟਾ ਭਰਾ ਆਪਣਾ, ਆਪਾਂ ਮੈਂ ਵਾਰ ਵਾਰ ਕਿਹਾ ਵੀ ਸਾਡਾ ਕੁੱਟਣਾ ਮਕਸਦ ਨਹੀਂ ਹੈ, ਅਸੀਂ ਉਹਨੂੰ ਡਰਾਉਣ ਜਾਂ ਧਮਕਾਉਣ ਵਾਸਤੇ ਨਹੀਂ ਸਾਡਾ ਇਹ ਮਕਸਦ, ਸਾਡਾ ਮਕਸਦ ਇਹ ਆ ਵੀ ਬਾਈ ਅਸੀਂ ਪਿਆਰ ਨਾਲ ਸਮਝਾਉਣਾ ਵੀ ਬਾਈ ਵੀਡੀਓ ਪਾ, ਲੋਕ ਨੱਚਦੇ ਆ, ਟੱਪਦੇ ਆ, ਜੋ ਕਰਦੇ ਕਰੀ ਜਾਣ ਤੇ ਸਾਨੂੰ ਕੀ ਆ, ਲੇਕਿਨ ਜੇ ਤੁਸੀਂ ਜਿਹੋ ਜਿਹੀਆਂ ਵੀਡੀਓ ਤੁਸੀਂ ਬਣਾ ਰਹੇ, ਵੇਖੋ ਸੁਹਾਗ ਰਾਤ ਵਰਗੂ ਉਹਨੇ ਫੁੱਲ ਜਿਹੇ ਖਿਲਾਰੇ, ਉੱਥੇ ਇੱਕ ਦੂਜੇ ਸਰਾਣੇ ਜਿਹੇ ਮਾਰਦੇ ਫਿਰਦੇ, ਉਹ ਜਹਾਜ਼ 'ਚ ਨਿਕਰਾਂ ਜਿਹੀਆਂ ਪਾ ਕੇ ਲਈ ਫਿਰਦਾ, ਬਈ ਇਹੋ ਜਿਹੀਆਂ ਗੰਦੇ ਕੰਮ ਕਰਨੇ ਆ ਤੇ ਸਿਰ ਤੋਂ ਪੱਗ ਲਾ ਦਿਓ। ਪ੍ਰਸ਼ਾਸਨ ਨੂੰ ਉਦਣ ਚਾਹੀਦਾ ਜਿੱਦਣ ਉਹਨਾਂ ਦੀ ਵੀਡੀਓ ਵਾਇਰਲ ਹੋਈ ਨਾ,
ਜਿਹੜੀਆਂ ਕੁੜੀਆਂ ਦੇ ਉੱਤੇ ਪਰਚੇ ਹੋਏ ਮੇਰੇ ਹਿਸਾਬ ਨਾਲ ਇਹਨਾਂ 'ਤੇ ਵੀ ਲੱਗਦੇ ਦਾ ਹੀ ਪਰਚਾ ਹੋਣਾ ਚਾਹੀਦਾ ਸੀ। ਜੇ ਇਹ ਬੰਦੇ ਪਹਿਲੀ ਵੀਡੀਓ ਵਾਇਰਲ ਹੋਣ 'ਤੇ ਇਹਨਾਂ 'ਤੇ ਪਰਚਾ ਹੋ ਜਾਂਦਾ ਇਹ ਅੰਦਰ ਚਲੇ ਜਾਂਦੇ ਅਤੇ ਦੁਬਾਰਾ ਸ਼ੇਰ ਸਿਆਂ ਕਿਸੇ ਨੇ ਉੱਗਣਾ ਸੀ, ਕਿਸੇ ਨੇ ਉੱਗਣਾ ਨਹੀਂ। ਇਹਨਾਂ ਨੂੰ ਪੈਦਾ ਕਰਨ ਵਾਲੇ ਅਸੀਂ ਆਪ ਹਾਂ। ਉਹਨਾਂ ਦਿਨਾਂ 'ਚ ਇਹਨਾਂ ਨੇ ਡਰਾਮਾ ਕੀਤਾ, ਮਰ ਗਏ, ਰਹਿ ਗਏ, ਲੁੱਟੇ ਗਏ, ਸਾਡੀਆਂ ਵੀਡੀਓ ਯਾਰ ਮੇਰੇ ਕੋਲ ਇੱਕ ਦਿਨ ਦੇ ਵਿੱਚ 150 ਤੋਂ 200 ਲਗਭਗ ਫੋਨ ਆਉਂਦਾ ਮੇਰੇ ਕੋਲ। ਲੋਕਾਂ ਦੀਆਂ ਇੱਦਾਂ ਦੀਆਂ ਵੀ ਲਿਸਟਾਂ ਪਈਆਂ ਜਿਹੜੇ ਕਹਿੰਦੇ ਸਾਡੇ ਘਰਾਂ 'ਚ ਤੰਗੀ ਆ, ਕੋਈ ਭੈਣ ਭਰਾ ਤੰਗ ਕਰਦਾ, ਕੋਈ ਜ਼ਮੀਨ ਜਾਇਦਾਦ ਤੋਂ ਵੀ ਮੈਂ ਵੀਡੀਓ ਕਿਉਂ ਮੇਰੇ ਤੋਂ ਕਿਉਂ ਨਹੀਂ ਵਾਇਰਲ ਹੋ ਰਹੀ, ਆਹ ਮੇਰੇ ਨਾਲ ਸਿੰਘ ਰਹਿੰਦੇ ਆ, ਫੋਨ ਇਹਨਾਂ ਕੋਲ ਹੁੰਦਾ, ਇੱਥੇ ਕਿਉਂ ਨਹੀਂ ਵੀਡੀਓ ਹੁੰਦੀਆਂ। ਵੇਖੋ ਜਿਹੜੀਆਂ ਆਪਣਾ ਮਾਫੀ ਚਾਹੁੰਦਾ ਤੁਹਾਡਾ ਬਾਬਾ ਜੀ, ਤੁਸੀਂ ਪਰ ਮੇਰੀ ਗੱਲ ਸੁਣੋ ਬਾਬਾ ਜੀ, ਤੁਸੀਂ ਇਹ ਚਾਹੁੰਦੇ ਵੀ ਜਾਣ ਕੇ ਵੀਡੀਓ ਵਾਇਰਲ ਕਰਦੇ? ਬਿਲਕੁਲ ਕਰਦਾ। ਵੇਖੋ ਚਲੋ ਜੇ ਪਹਿਲੀ ਪਹਿਲ ਦੇ ਆਧਾਰ ਤੇ ਵੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਕਹਿੰਦੇ ਨਾ ਵੀ ਮਤਲਬ ਉਹਦੀ ਪਰਸਨਲ ਲਾਈਫ ਹੈ ਤਰੀਕਾ ਹੈ ਨਾ, ਉਹਦੀ ਘਰ ਵਾਲੀ ਉਹਨੂੰ ਆਜ਼ਾਦੀ ਆ, ਉਹਨੂੰ ਇਸ ਚੀਜ਼ ਦੀ ਆਜ਼ਾਦੀ ਥੋੜ੍ਹਾ ਵੀ ਤੂੰ ਬਈ ਨੰਗਾ ਕਰਕੇ ਵੀਡੀਓ ਬਣਾ ਕੇ ਲੋਕਾਂ ਨੂੰ ਪੜੋਸ ਲੋਕਾਂ ਨੂੰ ਕੀ ਗ੍ਰਸਤ ਦਾ ਪਤਾ ਨਹੀਂ, ਗ੍ਰਸਤ ਕਿੱਦਾਂ ਰੱਖੀਦਾ, ਜਨਾਨੀ ਕਿੱਦਾਂ ਰੱਖਣੀ, ਜਨਾਨੀ ਦੇ ਬੰਦੇ ਦਾ ਕੀ ਰਿਸ਼ਤਾ ਕੀ ਆ, ਉਹ ਸੰਸਾਰ ਨੂੰ ਸਾਰਿਆਂ ਨੂੰ ਪਤਾ। ਵੇਖੋ ਭਜਨ ਭੋਜਨ ਨਾਰੀ ਤਿੰਨੇ ਪਰਦੇ ਦੇ ਅਧਿਕਾਰੀ, ਜਿਹੜਾ ਭਜਨ ਆ ਉਹ ਵੀ ਪਰਦੇ ਵਿੱਚ, ਭੋਜਨ ਜਿਹੜਾ ਉਹ ਵੀ ਪਰਦੇ ਵਿੱਚ, ਅਤੇ ਨਾਰੀ ਜਿਹੜੀ ਉਹਨੂੰ ਵੀ ਪੜਦਾ ਚਾਹੀਦਾ। ਜੇ ਬੇਪਰਦਾ ਕਰ ਦੇਵਾਂਗੇ ਫਿਰ ਕੰਜਰਾਂ ਦੀ ਲਿਸਟ 'ਚ ਆਉਂਦੇ, ਠੀਕ ਆ ਨਾ। ਵੇਖੋ ਜਿਹੜੀ ਇਹ ਪੱਗ ਆ ਨਾ, ਇਹ ਸਾਡੀ ਇੱਕ ਬਹੁਤ ਵੱਡੀ ਪਛਾਣ ਆ। ਜੇ ਸਾਡੇ ਸਿਰ ਦੇ ਉੱਤੇ ਪੱਗ ਨਾ ਹੁੰਦੀ ਤਾਂ ਸਾਨੂੰ ਅੱਜ ਜਿਹੜਾ ਅਮਰੀਕਾ ਕਨੇਡਾ 'ਚ ਆਪਾਂ ਜਾਂਦੇ ਨਾ, ਲੋਕ ਸਾਨੂੰ ਸਰਦਾਰ ਜੀ ਕਰਦੇ ਆ, ਸਾਨੂੰ ਕਹਿੰਦੇ ਨੇ ਸਰਦਾਰ ਜੀ ਨਹੀਂ ਕਹਿਣਾ। ਜੇ ਅੱਜ ਸਰਦਾਰ ਜੀ ਕਹਿ ਰਹੇ ਆ ਉਹ ਇਸ ਸਿੱਖੀ ਦੀ ਬਦੌਲਤ ਆ, ਇਸ ਪੱਗ ਦੀ ਬਦੌਲਤ ਆ। ਬਈ ਵੇਖੋ ਭਾਵੇਂ ਕਈ ਵੀਰਾਂ ਨੇ ਅਜੇ ਅੰਮ੍ਰਿਤ ਨਹੀਂ ਛਕਿਆ, ਪੱਗਾਂ ਸਜਾਉਂਦੇ ਆ, ਸੋਹਣਾ ਲੱਗਦਾ, ਸੋਹਣਾ ਸਰੂਪ ਲੱਗਦਾ। ਅਸੀਂ ਹਰ ਵਰਗ ਨੂੰ ਸੱਦਾ ਦਿੰਦੇ ਵੀ ਬਾਈ ਇਹ ਤੁਹਾਡਾ ਆਪਣਾ ਘਰ ਆ, ਇਹਨੂੰ ਆਪ ਆ ਕੇ ਸਵਾਰੋ। ਇਹਦੇ ਵਿੱਚ ਵੇਖੋ ਜੇ ਆਪਾਂ ਆਪਣੇ ਬੱਚਿਆਂ ਨੂੰ ਨਰਕ ਦੇ ਕੇ ਨਾ, ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੇ ਹਾਲਾਤ ਹੋ ਜਾਣੇ ਜੇ ਇਹਨਾਂ ਵੱਲ ਵੇਖ ਕੇ ਹੋਰ ਬੰਦੇ ਵੀਡੀਓ ਵਾਇਰਲ ਕਰਦੇ ਆ।